Like the video, subscribe to the channel and press the bell icon for latest video update. जो शेड्यूल ऑफ फ्यूचर की होएगा किधर जाएगा मैं तुम दसदा जी गल के मेरे होर पत्रकार साथी ने वो अक्सर इन्हें मिलते रहते हैं तो साड़ी भी बातचीत होती रही है जेकर जाति तौर पर वेख्या जाए नवजोत सिंह सिद्धू जिहड़े इस वेले विधायक ने साबका मंत्री आ इन्होंने मेरे जाति तौर पर अच्छे संबंध ने मतलब पार्टी विचार पर वक् हो सकती है पर जाति तौर पर मेरे अच्छे बड़े संबंध आ तो मेरे एक मित्र ने मैं जानकारी दी कुछ दिन पहला वो गल चल रही थी कि सिद्धू साहब तू तो डिप्टी मुख्यमंत्री पंजाब बन जा रहे तू पंजाब कांग्रेस का प्रधान बनाया जा रहा तुम भी सुर्खियां वेखी होंगे दर्शकों ने भी सुनया है वो कहता यार दोस्तों मैं ये नहीं समझ लगती मेरे ना तो कोई सीधी कोई गल नहीं हैगी पर मैं जखबारों के राही या चैनल राही पता लगता कि मैं हूँ डिप्टी मुख्यमंत्री बन जा रहा पंजाब का पंजाब कांग्रेस का प्रधान बन जा रहा जो कोई वक् अकाली दल बंदा जिम्मे टकसाली अकाली दल बनया सरदार रणजीत सिंह ब्रह्मपुरा की अगुवाई उन्होंने भी कहता कि सिद्धू की अगुवाई पंजाब से चोना लड़न तैयार हाँ सरदार रणजीत सिंह ने उन्होंने प्रगटावा भी आ कि जो सिद्धू सर ना आए तो मुख्यमंत्री के चेहरे में उतार सकते हैं वो कहता यार जो कुछ आ मैं अखबारों के माध्यम राही पता लगता मैं तो फिलहाल अभी उत्थे ही हाँ इनडायरैक्ट 2022 दी चोणां बारे सीधे जां सीधे तौर पर गर्मी शुरू हो गई ने सारे ने पत्र राही सीएम साहब को पत्र लिख दो या सोशल मीडिया अपने बयान पा दो ये नाल ही नहीं सगो इन्हों कोई ना कोई हूँ राजनीतिक पहलकदमी करनी चाहिए आ करनी पेगी। दोस्तों नवजोत सिंह सिद्धू ने कैप्टन अमरिंदर सिंह नू एक चिट्ठी लिखी है जिदे विच उन्होंने कहा हैगा उन्हां दी कॉन्स्टिट्यूएंसी विच डिवेलपमेंट दे काम नहीं हुंदे जिन्हां नू प्रायोरिटी दे काम करवाना चाहीदा हैगा क्योंकि तुहानू पता हैगा ओवरऑल ही इज इलेक्टेड MLA आ अज दी डेट च ओह कांग्रेस विच हैगा। इस तरह उन्होंने एक होर वीडियो भी जारी किया जिदे विच उन्होंने बादल परिवार ते इल्जाम लाए हैगे इन्हां दीआं 5-7 बसां तों हुण इहो कोई 250 दे करीब बस इन्हां ने बणाईआं हैगीआं नाल इह भी कहा हैगा इन्हां नूं स्टेट गौरमेंट दी एक्टिव सपोर्ट हैगी आ। तुहानूं याद करा दईए मुक्तसर ते बठिंडा विच MP दी इलैक्शन दौरान इन्हां ने इह स्पष्ट तौर ते कहा सी कैप्टन अमरिंदर की सरकार बादलों नाल फ्रेंडली मैच खेड रही है मतलब दोनों यो रले हुए है जिदे करके इन्हों का पोलिटिकल ग्राफ थले आया। दर्शकों तुहानू पता है नवजोत सिंह सिद्धू का करतारपुर कोरीडोर खोलन विच बहुत अच्छा योगदान हैगा पंजाब का जिहड़ा हर पेंडू जिहड़ा शख्स आ सारा चंगी तरह वाकफ हैगा इस करके उन्होंने रायबरेली भी हुई विद इन पार्टी हुई कांग्रेस विच भी हुई हैगी आउटसाइड पार्टी विच भी हुई हैगी दूसरियां पार्टियां विच भी हुई हैगी कोरीडोर खुलण तो बाद लगातार उन्हां दा जिहड़ा ग्राफ पोलिटिकल ग्राफ थले जांदा रहा एक स्टेज आ गई हैगी आ उन्हां नूं मिनिस्ट्री तो भी बाहर होना पिया हैगा हुण 5-6 महीने तो उह बिलकुल चुप चाप बैठे हैगे कदी कदी जदों कदे गुस्सा आ जांदा हैगा उदों चुप्पी तोड़दे हैगे आ ਅਨਾ ਕੋਵਿਡ ਵਿੱਚ ਉਹਨਾਂ ਦਾ ਬਹੁਤ ਐਕਟਿਵ ਰੋਲ ਹੋਣਾ ਚਾਹੀਦਾ ਸੀ ਸਿਰਫ 2-3 ਵਾਰੀ ਉਹਨਾਂ ਦੀ ਅਪੀਅਰੈਂਸ ਹੋਈ ਹੈਗੀ ਆ ਤੇ ਉਹ ਵੀ ਬਹੁਤੀ ਜ਼ਿਆਦਾ ਸੋਸ਼ਲੀ ਨੋਟਿਸੇਬਲ ਨਹੀਂ ਸੀ ਹੈਗੀ ਹੁਣ 2 ਦਿਨ ਪਹਿਲੇ ਉਹਨਾਂ ਨੇ ਕੈਪਟਨ ਅਮਰਿੰਦਰ ਨੂੰ ਚਿੱਠੀ ਲਿਖੀ ਆ ਜਿਹਦੇ ਵਿੱਚ ਕਿਹਾ ਵੀ ਉਹਨਾਂ ਦੇ ਜਿਹੜੇ ਕੰਸਟੀਟੂਐਂਸੀ ਦੇ ਡਿਵੈਲਪਮੈਂਟ ਵਰਕਸ ਲਗਾਤਾਰ ਇਗਨੋਰ ਕੀਤਾ ਗਿਆ ਹੈਗਾ ਤੋ ਸਾਡਾ ਮੁੱਦਾ ਹੈਗਾ ਕੀ ਨਵਜੋਤ ਸਿੰਘ ਸਿੱਧੂ ਦਾ ਅਗਲਾ ਐਕਸ਼ਨ ਪਲਾਨ ਕਾਂਗਰਸ ਵਿੱਚ ਰਹਿ ਕੇ ਪੂਰਾ ਹੁੰਦਾ ਕਿ ਜਾਂ ਕਿਤੇ ਇੱਧਰ ਉੱਧਰ ਹੋਰ ਸਲਿੱਪ ਕਰ ਸਕਦੇ ਹੈਗੇ ਆ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਸਾਡੇ ਨਾਲ ਲਾਈਵ ਆਨਲਾਈਨ ਜੁੜੇ ਨੇ ਐਸ ਪੁਰਸ਼ੋਤਮ ਜੀ ਜੋ ਕਿ ਸੀਨੀਅਰ ਪੱਤਰਕਾਰ ਅਜੀਤ ਦੇ ਹੈਗੇ ਆ 30-40 ਸਾਲ ਤੋਂ ਰਾਈਟਿੰਗ ਲਿਖਦੇ ਹੈਗੇ ਆ ਪੁਰਸ਼ੋਤਮ ਜੀ ਸਾਡੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਆ ਇਹ ਲੇਟੈਸਟ ਜਿਹੜੀ ਚਿੱਠੀ ਇਹਨਾਂ ਨੇ ਲਿਖੀ ਹੈਗੀ ਆ ਕੈਪਟਨ ਅਮਰਿੰਦਰ ਨੂੰ ਉਹਦੇ ਵਿੱਚ ਆਪਣੇ ਜਿਹੜੇ ਕੰਸਟੀਟੂਐਂਸੀ ਵਿੱਚ ਇਹਨਾਂ ਨੂੰ ਫੰਡ ਨਹੀਂ ਦਿੱਤੇ ਹੈਗੇ ਜਿਹੜੇ ਲੋਕਾਂ ਦੇ ਡਿਵੈਲਪਮੈਂਟ ਕੰਮ ਲਗਭਗ ਬੰਦ ਪਏ ਹੈਗੇ ਆ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਤੋਂ ਮੈਂ ਜੀ
ਪੰਜਾਬ ਗ੍ਰੈਂਡ ਟੀਵੀ ਦੇ ਦਰਸ਼ਕਾਂ ਦਾ ਸਵਾਗਤ ਕਰਦਾ ਤੇ ਧੰਨਵਾਦ ਕਰਦਾ ਜੀ। ਬੜਾ ਅੱਛਾ ਜਿਹੜਾ ਪੰਜਾਬ ਦਾ ਅੱਜ ਇਹ ਭਖਦਾ ਬੁਲਦਾ ਆ ਜਿਹਦੇ ਉੱਤੇ ਇਹ ਤੁਹਾਡੇ ਪੰਜਾਬ ਗ੍ਰੈਂਡ ਟੀਵੀ ਨੇ ਚਰਚਾ ਜਿਹੜੀ ਆ ਇਹ ਸਮੇਂ ਦੀ ਇੱਕ ਨਜਾਇਜ਼ ਸੀਗੀ, ਜ਼ਰੂਰਤ ਸੀਗੀ। ਜਿੱਥੋਂ ਤੱਕ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਚਿੱਠੀ ਦਾ ਸਵਾਲ ਆ, ਉਹਨਾਂ ਨੇ ਇੱਕ ਵਾਰੀ ਸਿੱਧੂ ਸਾਹਿਬ ਨੇ ਇੱਕ ਵਾਰੀ ਚਿੱਠੀ ਲਿਖ ਕੇ ਫਿਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਆ, ਇੱਕ ਪੰਗਾ ਸਿਰ ਲਿਆ। ਜਦੋਂ ਕਿ ਪਹਿਲੇ ਪਿਛਲੇ ਸਮੇਂ 'ਚ ਵੀ ਜਿਹੜੀਆਂ ਉਹਨਾਂ ਦੀਆਂ ਵਾਰ ਵਾਰ ਜਿਹੜੀਆਂ ਇਹਨਾਂ ਦੀਆਂ ਤਕਰੀਰਾਂ, ਇਹਨਾਂ ਦੇ ਜਿਹੜੇ ਬਿਆਨਬਾਜ਼ੀ ਆ, ਕਦੀ ਪਾਰਲੀਮੈਂਟ ਚੋਣ ਦੇ ਵਿੱਚ ਬਠਿੰਡੇ ਵਿੱਚ, ਕਦੀ ਇਹ ਇਸ਼ਾਰਾ ਕਰਨਾ ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਅਤੇ ਬਾਦਲ ਪਰਿਵਾਰ ਆਪਸ 'ਚ ਰਲੇ ਹੋਏ ਆ, ਪਰ ਇਹ ਜਿਹੜੇ ਇਸ਼ਾਰੇ ਕਰਨੇ ਸੰਕੇਤਕ ਤੌਰ 'ਤੇ, ਇਹ ਚਿੱਠੀ ਵੀ ਉਸ ਤੋਂ ਵੱਡਾ ਹੀ ਇੱਕ ਬਲਾਸਟ ਆ। ਕਿਉਂਕਿ ਮੈਂ ਬਲਾਸਟ ਤਾਂ ਕਹਾਂਗਾ ਕਿ ਪਿਛਲੇ ਸਮੇਂ 'ਚ ਜਿਹੜੇ ਕਿ ਕੈਪਟਨ ਸਰਕਾਰ ਦੇ ਆਪਣੇ ਸੱਤਾਧਾਰੀ ਸਰਕਾਰ ਦੇ ਜਿਹੜੇ ਵਿਧਾਇਕ ਨੇ, ਭਾਵੇਂ ਉਹਨਾਂ ਦੀ ਹੋਮ ਡਿਸਟ੍ਰਿਕਟ ਦੇ ਹੋਣ ਚਾਹੇ ਜਾਂ ਬਾਹਰਲੇ ਜ਼ਿਲ੍ਹਿਆਂ ਦੇ ਹੋਣ, ਉਹਨਾਂ ਵੱਲੋਂ ਸਮੇਂ ਸਮੇਂ ਸਿਰ ਇਹ ਅਕਸਰ ਹੀ ਜਾਂ ਪਾਰਟੀ ਮੀਟਿੰਗਾਂ ਦੇ ਫਰੰਟ 'ਤੇ, ਜਿਹਦੇ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਆ ਜਿਹੜੀ ਪਾਰਟੀ ਦੇ, ਜਾਂ ਜਿਹੜੇ ਸ਼ਰੀਫ ਜਾਖੜ ਜੀ ਜਿਹੜੇ ਪਾਰਟੀ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਉਹਨਾਂ ਦੀਆਂ ਮੀਟਿੰਗਾਂ ਵਿੱਚ ਅਕਸਰ ਹੀ ਇਹ ਜਿਹੜੇ ਮੁੱਦੇ ਉੱਭਰਦੇ ਆ ਕਿ ਮੇਰੇ ਹਲਕੇ ਨਾਲ ਵਿਤਕਰਾ ਕੀਤਾ ਜਾ ਰਿਹਾ, ਮੇਰੇ ਹਲਕੇ ਨੂੰ ਵਿਕਾਸ ਫੰਡ ਨਹੀਂ ਦਿੱਤੇ ਜਾ ਰਹੇ। ਇਹ ਸੱਤਾਧਾਰੀ ਜਿਹੜੇ ਵਿਧਾਇਕ ਆ ਉਹ ਅਕਸਰ ਇਹ ਚਰਚਾ ਕਰਦੇ ਆ ਤੇ ਇਹਦੇ ਬਾਰੇ ਉਹ ਕਈ ਵਾਰੀ ਉਹ ਚਿੱਠੀਆਂ ਵੀ ਲਿਖਦੇ ਆ, ਉਹ ਇੱਥੋਂ ਤੱਕ ਵੀ ਕਹਿਣ 'ਚ ਹਿਚਕਚਾਹਟ ਨਹੀਂ ਮਹਿਸੂਸ ਕਰਦੇ ਜਿਹੜੇ ਕਾਂਗਰਸ ਨਾਲ ਜੁੜੇ ਹੋਏ ਵਿਧਾਇਕ ਨੇ, ਜਿਹਦੇ ਕਰਕੇ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਸੱਤਾ ਦੇ ਬਿਰਾਜਮਾਨ ਆ, ਉਹ ਕਹਿਣਗੇ ਬੜੇ ਓਪਨ। ਇੱਕ ਉਹਨਾਂ ਦੀ ਇਲਜ਼ਾਮ ਤਰਾਸ਼ੀ ਹੁੰਦੀ ਆ ਪਬਲਿਕ ਪਲੇਸਾਂ 'ਤੇ ਵੀ ਹੁੰਦੀ ਆ, ਪਾਰਟੀ ਮੀਟਿੰਗ ਦੇ ਫਰੰਟ 'ਤੇ ਵੀ ਹੁੰਦੀ ਆ, ਉਹ ਖਬਰਾਂ ਲੀਕੇਜ ਹੁੰਦੀਆਂ ਨੇ, ਮੀਡੀਆ 'ਚ ਇੱਕ ਹਿੱਸਾ ਪਾਉਂਦੀਆਂ, ਸੁਰਖੀਆਂ ਪਾਉਂਦੀਆਂ ਨੇ ਕਿ ਜਿਹੜੇ ਅੱਜ ਦੀ ਤਰੀਕ ਜਿਹੜੀ ਬਿਊਰੋਕਰੇਸੀ ਆ, ਜਿਹੜੀ ਅਫਸਰਸ਼ਾਹੀ ਆ, ਉਹ ਕਾਂਗਰਸ ਵਿਧਾਇਕਾਂ ਦੇ ਜਾਂ ਮੰਤਰੀਆਂ ਦੇ ਕੰਮ ਕਰਨ ਦੀ ਬਜਾਏ ਅੱਜ ਦੀ ਤਰੀਕ ਵੀ ਜਿਹੜੇ ਅਕਾਲੀਆਂ ਦੇ ਕੰਮ ਕਰਨ 'ਚ ਪਹਿਲ ਕਰਦੀ ਆ। ਭਾਜਪਾ ਜਿਹੜਾ ਗਠਜੋੜ ਆ ਉਹਦੇ ਵਰਕਰ ਜ਼ਿਆਦਾ ਕੰਮ ਕਰਾਉਂਦੇ ਆ ਅਤੇ ਜਿਹੜੀ ਆ ਇਸ ਤਰ੍ਹਾਂ ਦੇ ਮੇਰੇ ਕਹਿਣ ਦਾ ਇਲਜ਼ਾਮ ਲੱਗਦੇ ਆ ਅਤੇ ਇਹ ਜਿਹੜੀ ਆ ਉਹ ਇਹ ਪ੍ਰਗਟਾਵਾ ਕੀਤਾ ਜਾਣਾ ਸਰਦਾਰ ਨਵਜੋਤ ਸਿੰਘ ਸਿੱਧੂ ਵੱਲੋਂ। ਇੱਕ ਮੈਨੂੰ ਦੱਸੋ ਤੁਸੀਂ ਸਪਸ਼ਟ ਤੌਰ 'ਤੇ, ਦੇਖੋ ਜਿਸ ਪਾਰਟੀ ਵਿੱਚ ਬੰਦੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ, ਇਹ ਹੁਣ ਇੱਕ ਡੇਢ ਦੋ ਸਾਲ ਤੋਂ ਸਮਝੋ ਬਿਲਕੁਲ ਇਹਨਾਂ ਦੀ ਸੁਣਵਾਈ ਨਹੀਂ ਹੈਗੀ, ਤੇ ਉਸ ਪਾਰਟੀ ਵਿੱਚ ਠਹਿਰਨ ਦਾ ਕੀ ਤੁੱਕ ਹੋਏਗਾ? ਮਤਲਬ ਇਹ ਇਸ ਗੱਲ ਨਾਲ ਕੀ ਵਿਚਾਰ ਹੈਗਾ ਤੁਹਾਡਾ, ਜਦ ਕਾਂਗਰਸ ਪਾਰਟੀ 'ਚ ਇਹਨਾਂ ਦੀ ਸੁਣਵਾਈ ਨਹੀਂ ਹੈਗੀ, ਕੈਪਟਨ ਅਮਰਿੰਦਰ ਸਿੰਘ ਨੇ ਵੀ ਆਪਣੇ ਇਰਾਦੇ ਜ਼ਾਹਿਰ ਕਰ ਦਿੱਤੇ ਅਗਲੀ ਇਲੈਕਸ਼ਨ ਫਿਰ ਮੈਂ ਲੜਾਂਗਾ, ਤੇ ਜੋ ਇਹਨਾਂ ਦਾ ਚੀਫ ਮਿਨਿਸਟਰ ਦਾ ਸੁਪਨਾ ਕਾਂਗਰਸ ਵਿੱਚ ਤਾਂ ਕਾਮਯਾਬ ਨਹੀਂ ਹੁੰਦਾ ਲੱਗਦਾ ਹੈਗਾ, ਫਿਰ ਇਹ ਮਤਲਬ ਕਾਂਗਰਸ ਵਿੱਚ ਕਿਉਂ ਟਿਕਣਗੇ ਸਿੱਧੂ ਸਾਹਿਬ? ਹਾਂਜੀ ਨਵਜੋਤ ਸਿੱਧੂ ਵੱਲੋਂ ਇਹ ਕਹਿਣਾ ਕਿ ਇਹ ਨਿਰਾਸ਼ਾ ਦੇ ਦੌਰ 'ਚ ਆ, ਜਿਹੜਾ ਇਸ ਵੇਲੇ ਵੀ ਜਿਹੜਾ ਲੰਘ ਰਿਹਾ ਸਮਾਂ ਉਹਦੇ ਵਿੱਚ ਇਉਂ ਲੱਗ ਰਿਹਾ ਇਹ ਸਰ ਆਵਾਜ਼ ਆ ਰਹੀ ਜੀ? ਬਿਲਕੁਲ ਆ ਰਹੀ ਹਾਂ, ਤੁਸੀਂ ਆਪਣੀ ਗੱਲ ਕਹੀ ਚਲੋ, ਪ੍ਰੋਬਲਮ ਨਹੀਂ। ਠੀਕ ਹੈ ਜੀ, ਇਹ ਮੇਰਾ ਇਹ ਦੱਸਣ ਦਾ ਸੀਗਾ ਕਿ ਜਿਹੜਾ ਤੁਹਾਡਾ ਸਵਾਲ ਹੈ ਬੜਾ ਤਿੱਖਾ ਅਤੇ ਬੜਾ ਅੱਛਾ ਆ ਕਿ ਨਵਜੋਤ ਸਿੱਧੂ ਦਾ ਫਿਊਚਰ ਕੀ ਹੋਏਗਾ, ਕਿੱਧਰ ਜਾਏਗਾ। ਮੈਂ ਤੁਹਾਨੂੰ ਦੱਸਦਾ ਜੀ ਗੱਲ ਕਿ ਮੇਰੇ ਹੋਰ ਪੱਤਰਕਾਰ ਸਾਥੀ ਨੇ ਉਹ ਅਕਸਰ ਇਹਨਾਂ ਨੂੰ ਮਿਲਦੇ ਰਹਿੰਦੇ ਆ ਅਤੇ ਸਾਡੀ ਵੀ ਪਾਰਟੀ ਤੋਂ ਨਿਕਲਦੀ ਆ। ਜੇਕਰ ਜਾਤੀ ਤੌਰ 'ਤੇ ਵੇਖਿਆ ਜਾਵੇ ਨਵਜੋਤ ਸਿੰਘ ਸਿੱਧੂ ਜਿਹੜੇ ਆ, ਜਿਹੜੇ ਇਸ ਵੇਲੇ ਵਿਧਾਇਕ ਨੇ ਅਤੇ ਸਾਬਕਾ ਮੰਤਰੀ ਆ, ਇਹਨਾਂ ਨੇ ਮੇਰੇ ਜਾਤੀ ਤੌਰ 'ਤੇ ਵੇਖੇ ਸੰਬੰਧ ਨੇ, ਮਤਲਬ ਪਾਰਟੀ ਵਿਚਾਰ ਵੱਖ ਹੋ ਸਕਦੀ ਆ ਪਰ ਜਾਤੀ ਤੌਰ 'ਤੇ ਮੇਰੇ ਅੱਛੇ ਬੜੇ ਸੰਬੰਧ ਆ। ਉਹ ਮੇਰੇ ਇੱਕ ਮਿੱਤਰ ਨੇ ਮੈਨੂੰ ਜਾਣਕਾਰੀ ਦਿੱਤੀ ਕੁਝ ਦਿਨ ਪਹਿਲਾਂ, ਉਹ ਗੱਲ ਕਰ ਰਹੀ ਸੀਗੀ ਕਿ ਸਿੱਧੂ ਸਾਹਿਬ ਤੁਸੀਂ ਤਾਂ ਡਿਪਟੀ ਮੁੱਖ ਮੰਤਰੀ ਪੰਜਾਬ ਬਣ ਜਾ ਰਹੇ, ਤੁਹਾਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਜਾ ਰਿਹਾ, ਤੁਸੀਂ ਵੀ ਸੁਰਖੀਆਂ ਵੇਖੀਆਂ ਹੋਈਆਂ, ਦਰਸ਼ਕਾਂ ਨੇ ਵੀ ਸੁਣਿਆ ਹੈਗਾ। ਉਹ ਕਹਿੰਦਾ ਯਾਰ ਦੋਸਤੋ ਮੈਨੂੰ ਇਹ ਨਹੀਂ ਸਮਝ ਲੱਗਦੀ, ਮੇਰੇ ਨਾਲ ਤਾਂ ਕੋਈ ਸਿੱਧੀ ਕੋਈ ਗੱਲ ਨਹੀਂ ਹੈਗੀ, ਪਰ ਮੈਨੂੰ ਜਿਹੜੀ ਅਖਬਾਰਾਂ ਦੇ ਰਾਹੀਂ ਜਾਂ ਚੈਨਲਾਂ ਰਾਹੀਂ ਪਤਾ ਲੱਗਦਾ
कि मैं हूँ डिप्टी मुख्यमंत्री बन जा रहा पंजाब का पंजाब कांग्रेस का प्रधान बन जा रहा या जो कोई वक्त अकाली दल बंदा जिम्मे टकसाली अकाली दल बनिया सरदार रणजीत सिंह ब्रह्मपुरा की अगुवाई उन्होंने भी कहता कि सिद्धू की अगुवाई पंजाब के चोन लड़न तैयार हैं सरदार साहब ने उन्होंने प्रगटावा भी आ कि जो सिद्धू सर आवे तो मुख्यमंत्री के चेहरे में उतार सकते हैं वो कहते यार जो कुछ आ मैं अखबारों के माध्यम राही पता लगता मैं तो फिर अभी उठी हाँ पंद्रह दिन पहलों या भी दिन पहलों कैप्टन अमरिंदर सिंह ने एक प्रेस कॉन्फ्रेंस की बड़े भगते मुद्दे से सियासी भगते मुद्दे से उन्होंने भी यह इशारा किया कि सरदार नवजोत सिंह सिद्धू मतलब कांग्रेस को नहीं छड़ पाए मैं एक होर जी कांग्रेस की जी है एक लीडरशिप है जी लीडरशिप है जी इस वे बड़ी चर्चा जहा राजस्थान में लैके मध्य प्रदेश सरकार मध्य प्रदेश सरकार जी मान है जिन्हों के गांधी परिवार का जो कहा जाता कि वह चला रहा वो इस वे मैं लगता है वो मेरा अपना विजन है जो मैं देखा कि उन्होंने जोड़े मुख्यमंत्री आ सूबे के जोड़े मुख्यमंत्री आना खुला छड़ दिता क्योंकि वो देखते हैं कि चलो यार घट्टो घट जरा गांधी परिवार वो देखता कि चलो पंजाब च छत्तीसगढ़ च राजस्थान च या मध्य प्रदेश की तो पहले चलो कांग्रेस या होर नॉर्थ ईस्ट है उसे है कर्नाटक पहलू भोग पै चुका वो ये महसूस करते हैं कि आप दखल दही ना करिए जिले इन्हों गांधी परिवार को ज कांग्रेस के जो प्रधान ने राहुल गांधी सियासी झटका लगातार लग रहा इन्हों गंभीरता ना लैन मैं लगता कि पंजाब भी जेकर समय सिर हाईकमान ने हालांकि नवजोत सिद्धू जोड़े आ जिन्हें चर्चा कभी इधर जा उधर जा अब तो तुम देखो कि जो पिछले समय के वक् होए जो इन्हों कैप्टन नाल कोई दूरियां बढ़िया कोई सुरा उच्ची सुर बनी गई तो ये वैष्णो देवी जाके बह गए उत्थे मंदिर के दर्शन वाली उत्थे मंदिर दर्शन को बाद हफ्ता या दस दिन उत्थे लगातार बैठे आ तो उदों ये चर्चा हो गया कि इन्हों दूत है निरंतर संपर्क जहाँ ये फिर बीजेपी जा सकते हैं जो तक मैं हाईकमांड की गल कर रहा सी कांग्रेस की खुशहाली का सुपना साकार करते साडे जिहड़े लोग ने पंजाब वासी ने या उन्होंने समर्थक एमएलए भी होंगे बाहरले देशों में बसे ने वो इन्होंने एक बड़ी ईमानदार एक जनदार शख्सियत समझे पर जिन्ना चेर नवजोत सिद्धू क्योंकि जेकर अजे भी क्योंकि हम चोणों का लगभग सारिया ने पार्टियां जो पंजाब की पोलीटिकल पार्टियां ने उन्हें बिगड़ जा चुके हैं डायरैक्ट तो इनडायरैक्ट ढंग नाल भावें आम आदमी पार्टी होवे अकाली दल होवे भावें कि भाजपा का कौमी प्रधान जरा उन्हें परसों जी मीटिंग करके भाजपा नाल जी के इंडिविजुअली तौर पर भाजपा की मजबूती की गल की उतों भी इशारा मिलता कि रवी उन्होंने अपने कहता कि अपनी तैयारियां करो तो इन जी जो वक्त अकाली दल हम अकाली दल जरा ढींसा साहब की अगुवाई बनया उन्होंने गल करिए टकसाली अकाली दल करिए बसपा की गल करिए मेरा यह दसा था कि जेकर सिद्धू ने अजे भी देरी की कांग्रेस हाईकमान जो गांधी परिवार के प्रमुख चेहरे आ श्री राहुल गांधी के जो प्रियंका गांधी आ जेकर उन्होंने पंजाब भी दखलदारी दे के या पंजाब मामले के जो इंचार्ज लाए आने यह मौका ना सांभिया तो अगलिया चोणों से आने पहलों सरदार सिद्धू दो आदत जो महसूस कीतिया जाए ने जिम्मे उन्होंने गतिविधियां ने पंजाब पक्षी आ लै रहे दिल स्टैंड लै रहे तो स्लिप कर सकते इस करके कुछ भी अजे कुछ कहना उन्होंने बारे मैं सोचता कि समय तो पहलों वाली गल है। अच्छा एक तो हम मैं स्पष्ट सिद्धू साहब ने
ਜਿਹੜਾ ਇਹ ਕੱਲ ਪਰਸੋਂ ਇੱਕ ਉਹਨਾਂ ਦਾ ਵੀਡੀਓ ਹੋਇਆ ਜਿਹਦੇ ਵਿੱਚ ਉਹਨਾਂ ਨੇ ਬਾਦਲਾਂ ਦੇ ਲਾਏ ਵੀ ਕਿਵੇਂ 5-7 ਬੱਸਾਂ ਤੋਂ 250 ਬੱਸਾਂ ਇਹਨਾਂ ਨੇ ਉਹ ਜਿਹੜੀਆਂ ਕੰਪਨੀਆਂ ਬਣਾ ਲਈਆਂ ਬੱਸਾਂ ਬਹੁਤ ਜ਼ਿਆਦਾ ਬਣਾ ਲਈਆਂ ਹੈਗੀਆਂ ਉਹਦੇ ਵਿੱਚ ਕਿਹਾ ਵੀ ਇਹ ਜਿਹੜੀ ਕੈਪਟਨ ਸਰਕਾਰ ਵੀ ਇਹਨਾਂ ਨੂੰ ਜਿਹੜੀ ਹੈਗੀ ਸਪੋਰਟ ਕਰਦੀ ਹੈਗੀ ਆ। ਦੇਖੋ ਸਿੱਧੂ ਸਾਹਿਬ ਇੱਕ ਥੋੜਾ ਜਿਹਾ ਜੋ ਪੋਲੀਟੀਕਲ ਜੋ ਐਨਾਲਿਸਟ ਫੀਲ ਕਰਦੇ ਹੈਗੇ ਆ ਢੀਂਡਸਾ ਗਰੁੱਪ ਵਿੱਚ ਜਾ ਸਕਦੇ ਆ ਕਿਉਂਕਿ ਢੀਂਡਸਾ ਗਰੁੱਪ ਵਿੱਚ ਜਾਣ ਨਾਲ ਬਾਦਲਾਂ ਖਿਲਾਫ਼ ਵੀ ਜੋ ਇਹਨਾਂ ਦੇ ਮਨ ਤੇ ਰੰਜਿਸ਼ ਆ ਉਹਦੇ ਉਹ ਵੀ ਏਜੰਡਾ ਇਹਨਾਂ ਦਾ ਪੂਰਾ ਹੋ ਜਾਂਦਾ, ਕਾਂਗਰਸ ਖਿਲਾਫ਼ ਵੀ ਪੂਰਾ ਹੋ ਜਾਂਦਾ ਹੈਗਾ ਤੇ ਇੱਕ ਥਰਡ ਫਰੰਟ ਮੈਨੂੰ ਲੱਗਦਾ ਹੈਗਾ ਇੱਕ ਬਣਨੇ ਦੀ ਸੰਭਾਵਨਾ ਹੈਗੀ ਕਿਉਂਕਿ ਦੋਨੋਂ ਪਾਰਟੀਆਂ ਦੀ ਐਂਟੀ ਇਨਕੰਬੈਂਸੀ ਬਹੁਤ ਜ਼ਿਆਦਾ, ਅਕਾਲੀਆਂ ਤੋਂ ਵੀ ਲੋਕੀ ਡਿਸਸੈਟਿਸਫਾਈਡ ਹੈ ਤੇ ਕਾਂਗਰਸ ਤੋਂ ਵੀ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹਦੇ ਬਾਰੇ ਇਹ ਹੈ ਕਿ ਜਿਹੜੀਆਂ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਦੀਆਂ ਖਾਹਿਸ਼ਾਂ ਜਿਹੜਾ ਕਿ ਉਹਨਾਂ ਦਾ ਇੱਕ ਨਿਰੰਤਰ ਹਮਲਾਵਰ ਰੁਖਿਆ ਉਹ ਬਾਦਲ ਵੱਲ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਅਗਵਾਈ ਆ ਜਿਹੜੀ ਕਰ ਰਹੇ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਪਰਿਵਾਰ ਵੱਲ ਉਹਨਾਂ ਨਿਰੰਤਰ ਹਮਲੇ ਰਹੇ ਆ ਤੇ ਉਹਨਾਂ ਹਮਲਿਆਂ ਦੀ ਆੜਤੀ ਲੈ ਕੇ ਉਹ ਆਪਣਾ ਜਿਹੜਾ ਸਿਆਸੀ ਕੰਮ ਵੇਖਿਆ ਉਹ ਵੀ ਉਹਨਾਂ ਦਾਜ ਲਾਇਆ ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿ ਲੈ ਵੀ ਇਹ ਇਕੱਠੇ ਗੱਠਜੋੜ ਹੈ ਇਹਨਾਂ ਦਾ ਇਹ ਰਾਜੇ ਕੰਮ ਕਰਦਾ ਇਹ ਦੂਰ ਇੱਕ ਦੂਜੇ ਨੂੰ ਰਾਜ ਲਾਭ ਪਹੁੰਚਾਉਂਦੇ ਆ ਤੇ ਇਹਦੇ ਕਰਕੇ ਇਹਨਾਂ ਨੇ ਕੈਪਟਨ ਨਾਲ ਵੀ ਇਸ ਗੱਲ ਤੋਂ ਅੱਡਾ ਲਾਇਆ। ਜੇਕਰ ਮੈਂ ਸਮੇਂ ਤੋਂ ਪਹਿਲਾਂ ਕੁਛ ਕਹਿ ਨਹੀਂ ਸਕਦਾ ਕਿਉਂਕਿ ਨਵਜੋਤ ਸਿੱਧੂ ਦਾ ਜਿਹੜੇ ਸਵਾਲ ਆ ਅਜੇ ਗਲਤ ਦੀ ਜੂਨ 'ਚ ਨੇ ਉਹਨਾਂ ਬਾਰੇ ਸਮੇਂ ਤੋਂ ਕੁਝ ਵੀ ਪਹਿਲਾਂ ਕੋਈ ਮੈਨੂੰ ਲੱਗਦਾ ਕੋਈ ਚੰਗੀ ਕੋਈ ਫਰੀ ਨਹੀਂ ਹੋ ਸਕਦੀ, ਪਰ ਜਿਹੜੀਆਂ ਉਹਨਾਂ ਦੀਆਂ ਖਾਹਿਸ਼ਾਂ ਨੇ ਜੋ ਉਹ ਪੰਜਾਬ ਦਾ ਸੁਪਨਾ ਵੇਖਣਾ ਚਾਹੁੰਦੇ ਨੇ ਲਗਾਵ ਆ ਕਿ ਬਾਦਲ ਪਰਿਵਾਰ ਦੇ ਅਗੇਂਸਟ ਜਾ ਰਹੇ ਨੇ ਕਿਉਂਕਿ ਬਾਦਲ ਪਰਿਵਾਰ ਨੇ ਉਹਨਾਂ ਦੇ ਪੈਰ ਨਹੀਂ ਲੱਗ ਦਿੱਤੇ ਇੱਥੇ ਪੰਜਾਬ ਦੇ ਵਿੱਚ ਸੀਗੇ, ਭਾਜਪਾ ਸੀਗੇ, ਸਰਦਾਰ ਨਵਜੋਤ ਸਿੱਧੂ ਬਕਾਇਦਾ 3 ਵਾਰੀ ਸੰਸਦ ਮੈਂਬਰ ਬਣੇ ਆ, ਰਾਜ ਸਭਾ ਮੈਂਬਰ ਵੀ ਬਣੇ ਆ, ਪਰ ਪੰਜਾਬ ਤੋਂ ਉਹਨਾਂ ਦੂਰ ਰੱਖਿਆ। ਪਰ ਜਿਹੜੇ ਕਿ ਨਵਜੋਤ ਸਿੰਘ ਸਿੱਧੂ ਆ ਉਹ ਕਹਿੰਦੇ ਆ ਕਿ ਮੇਰੀ ਜਿਹੜੀ ਹੋਣਾ ਇੱਥੋਂ ਮਰਨ ਤੋਂ ਬਾਅਦ ਮੇਰੀ ਮਿੱਟੀ ਤਾਂ ਜਾ ਸਕਦੀ ਹੋਰ ਕਿਸੇ ਸੂਬੇ ਚੱਲ ਜਾਵੇ, ਇਹ ਮੇਰੀ ਗੁਰੂ ਨਗਰੀ ਆ, ਇਹ ਮੇਰੀ ਇੱਕ ਭੌਂ ਆ, ਇਹ ਮੇਰੀ ਸਿਆਸੀ ਇੱਕ ਕਾਰਜਸ਼ੈਲੀ ਦਾ ਗੜ ਆ, ਅਖਾੜਾ ਆ, ਇਹਨਾਂ ਲੋਕਾਂ ਨੂੰ ਮੈਂ ਸਮਰਪਿਤ ਹਾਂ, ਪੰਜਾਬ ਤੋਂ ਬਾਹਰ ਤੇ ਅੰਮ੍ਰਿਤਸਰ ਤੋਂ ਬਾਅਦ ਮੈਂ ਨਹੀਂ ਕਦੇ ਰਾਜਨੀਤੀ ਕਰ ਸਕਦਾ। ਜਿਹੜੀਆਂ ਉਹਨਾਂ ਦੀਆਂ ਖਾਹਿਸ਼ਾਂ ਨੇ ਜਿਵੇਂ ਉਹ ਦੇਖਦੇ ਆ ਕਿ ਪੰਜਾਬ ਦਾ ਭਵਿੱਖ ਹੈ ਤੇ ਬਾਦਲ ਕਿਆਂ ਨਾਲ ਆਡਾ ਲਾਉਣਾ ਜਾਂ ਬਾਦਲ ਕਿਆਂ ਨੂੰ ਫਿਰਬੀ ਲਾਉਣਾ ਉਹਦੇ ਕਿੰਨੇ ਉਹਨਾਂ ਜਿਹੜੇ ਖਾਹਿਸ਼ਾਂ ਪੂਰੀਆਂ ਹੁੰਦੀਆਂ ਇਹ ਅਜੇ ਕੁਛ ਨਹੀਂ ਕਿਹਾ ਜਾ ਸਕਦਾ। ਉਹ ਸਰਦਾਰ ਜਿਹੜੇ ਢੀਂਡਸਾ ਸਾਹਿਬ ਆ ਜਿਹੜਾ ਕਿ ਉਹਨਾਂ ਦਾ ਅਕਾਲੀ ਦਲ ਆ ਜਿਵੇਂ ਤੁਸੀਂ ਕਹਿ ਰਹੇ ਮਜ਼ਬੂਤੀ ਵੱਲ ਵੱਧ ਰਿਹਾ ਕਿਉਂਕਿ ਪਿਛਲੇ ਦਿਨਾਂ 'ਚ ਉਹਨਾਂ ਦੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਜਿਹੜੇ ਸਿਰਕਟ ਆਗੂ ਨੇ ਭਾਵੇਂ ਰਣਜੀਤ ਸਿੰਘ ਤਲਵੰਡੀ ਜੀ ਭਾਵੇਂ ਕਾਂਗਰਸ ਦੇ ਵਿੱਚ ਭਾਜਪਾ ਚੱਲੇ ਸੀਗੇ ਉਹ ਜਾਂ ਮੋਕਮ ਸਿੰਘ ਜਿਹੜੇ ਗਰਮਖਿਆਲੀ ਵੀ ਗਿਣੇ ਜਾਂਦੇ ਰਹੇ ਆ ਕਿਉਂਕਿ ਇਹ ਦਮ ਦੇ ਵਿੱਚ ਸਾਲ ਦੇ ਬੁਲਾਰੇ ਵੀ ਰਹੇ ਆ। ਮੇਰਾ ਦਰਸ਼ਨ ਦਾ ਕਿ ਜਿਵੇਂ ਨਰਮ ਤੇ ਗਰਮ ਸੁਰਾਂ ਜਿਹੜੀਆਂ ਕਿ ਪੰਜਾਬ ਦੇ ਵਿੱਚ ਧਾਰਮਿਕ ਤੇ ਰਾਜਸੀ ਤਬਦੀਲੀ ਵੇਖਣਾ ਲੋਚਦੀਆਂ ਨੇ, ਜੇਕਰ ਸਿੱਧੂ ਸਾਹਿਬ ਨੂੰ ਲੱਗਾ ਕਿ ਮੇਰਾ ਸੁਪਨਾ ਕਿੱਥੋਂ ਪੂਰਾ ਹੋ ਸਕਦਾ ਤੇ ਉਹ ਮੈਨੂੰ ਲੱਗਦਾ ਕਿ ਉਹ ਪਿਛਾ ਨਹੀਂ ਲੈਣਗੇ, ਇੱਧਰ ਵੀ ਸਲਿਪ ਕਰ ਸਕਦੇ ਆ, ਆਪਣਾ ਭਵਿੱਖ ਵੇਖ ਕੇ ਜਾ ਸਕਦੇ ਆ ਜੇਕਰ ਉਹਨਾਂ ਬਾਦਲ ਕਿਆਂ ਨਾਲ ਤੇ ਕੈਪਟਨ ਨਾਲ ਬਰਾਬਰ ਦੂਰੀ ਰੱਖ ਕੇ ਆਡਾ ਲਾਉਣਾ ਆ ਤੇ ਆਪਣਾ ਭਵਿੱਖ ਵੇਖਣਾ ਆ ਉਹ ਕਰ ਸਕਦੇ ਆ। ਹਾਂਜੀ ਹਾਂਜੀ, ਇੱਕ ਲਾਸਟ ਸਵਾਲ ਆ, ਇੱਕ ਦੋ ਲਾਸਟ ਸਵਾਲ ਆ, ਜਿਵੇਂ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਪਲੱਸ ਪੁਆਇੰਟ ਆ, ਇੱਕ ਤਾਂ ਆਪ ਉਹ ਇਮਾਨਦਾਰ ਬਹੁਤ ਆ, ਉਹਨਾਂ ਦੀ ਵਰਕਿੰਗ ਮਤਲਬ ਕੋਈ ਉਹਨਾਂ ਤੇ ਕਿੰਤੂ ਪ੍ਰੰਤੂ ਨਹੀਂ ਕਰਦਾ ਹੈਗਾ। ਦੂਸਰਾ ਹੀ ਦੇ ਗੁੱਡ ਸਪੀਕਰ, ਵੋਕਲ ਬਹੁਤ ਅੱਛਾ ਹੈਗਾ। ਨੈਗੇਟਿਵ ਪੁਆਇੰਟ ਇਹ ਹੈਗਾ ਜ਼ਰੂਰ ਤੋਂ ਜ਼ਿਆਦਾ ਬੋਲ ਪੈਂਦੇ ਹੈਗੇ ਆ ਤੇ ਉਹਨਾਂ ਦਾ ਮਤਲਬ ਪਿਛਲੇ 1-1.5 ਸਾਲ ਤੋਂ ਮਾਸ ਆਡੀਅੰਸ ਬੇਸ ਜਿਹੜਾ ਹੈਗਾ ਉਹਨਾਂ ਨੇ ਨਹੀਂ ਲਿਆ ਹੈਗਾ। ਇੱਕ ਹੋਰ ਪਲੱਸ ਪੁਆਇੰਟ ਹੈ ਕਰਤਾਰਪੁਰ ਕੋਰੀਡੋਰ ਕਰਕੇ ਉਹਨਾਂ ਦੀ ਪਾਪੂਲੈਰਿਟੀ ਅਜੇ ਤੱਕ ਉਸ ਪੁਆਇੰਟ ਤੇ ਕਾਇਮ ਹੈਗੀ ਆ। ਇਹਨਾਂ ਸਾਰਿਆਂ ਪੋਜ਼ਿਟਿਵ ਪੁਆਇੰਟ ਨੂੰ ਕਿਵੇਂ ਇਨਕੈਸ਼ ਕਰ ਸਕਦੇ ਆਪਣੇ ਪੋਲੀਟੀਕਲ ਕੈਰੀਅਰ ਦੇ ਵਿੱਚ? ਪਰ
ਪੋਲੀਟੀਕਲ ਕੈਰੀਅਰ ਹੀ ਹੈ, ਸਭ ਕੁਛ ਕੈਚ ਕਰ ਸਕਦੇ ਆ। ਇਹ ਮੁੱਦੇ ਆ ਸਿਆਸਤ ਦੇ ਵਿੱਚ, ਮੁੱਦਿਆਂ ਤੇ ਰਾਜਨੀਤੀ ਚੱਲਦੀ ਆ, ਮੁੱਦੇ ਹੀ ਬੰਦਿਆਂ ਨੂੰ ਸੀਟ ਦੇ ਚਿਹਰੇ ਤੱਕ ਲੈ ਕੇ ਜਾਂਦੇ ਆ। ਪਰ ਇਹ ਇੱਕ ਸਟੈਂਡ ਲੈਣਾ ਪਏਗਾ, ਕਿਉਂਕਿ ਹੁਣ ਜਿਵੇਂ ਕਿ ਇਨਡਾਇਰੈਕਟ 2022 ਦੀਆਂ ਚੋਣਾਂ ਬਾਰੇ ਸਿੱਧੇ ਜਾਂ ਸਿੱਧੇ ਤੌਰ ਤੇ ਗਰਮੀ ਸ਼ੁਰੂ ਹੁੰਦੇ ਨੇ, ਤੇ ਸਾਰੇ ਪੱਤਰਾਂ ਰਾਹੀਂ ਤੇ ਸੀਐਮ ਸਾਹਿਬ ਪੱਤਰ ਲਿਖ ਦਿਓ ਜਾਂ ਸੋਸ਼ਲ ਮੀਡੀਆ ਦੇ ਆਪਣੇ ਬਿਆਨ ਪਾ ਦਿਓ, ਇਹਦੇ ਨਾਲ ਹੀ ਨਹੀਂ, ਸਗੋਂ ਇਹਨਾਂ ਨੂੰ ਕੋਈ ਨਾ ਕੋਈ ਹੁਣ ਰਾਜਨੀਤਿਕ ਪਹਿਲਕਦਮੀ ਕਰਨੀ ਚਾਹੀਦੀ ਆ, ਤੇ ਕਰਨੀ ਪਏਗੀ। ਪ੍ਰਿਯੰਕਾ ਗਾਂਧੀ ਜਿਹੜੇ ਕਿ ਜਨਰਲ ਸਕੱਤਰ ਨੇ ਕਾਂਗਰਸ ਦੇ, ਆਲ ਇੰਡੀਆ ਦੇ, ਰਾਹੁਲ ਗਾਂਧੀ ਜਿਹੜੇ ਆ ਉਹਨਾਂ ਨਾਲ ਇੱਕ ਜਿਵੇਂ ਕਿ ਆਪਾਂ ਹੋਰ ਵੀ ਆਪਾਂ ਬਾਹਰ ਲੰਬੀ ਗੱਲ ਹੋ ਜਾਏਗੀ, ਜੇ ਕੌਮੀ ਰਾਜਨੀਤੀ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਕੋਈ ਨਾ ਕੋਈ ਉਹਨਾਂ ਨਾਲ ਕਲੀਅਰ ਕਰਨਾ ਪਏਗਾ। ਜਾਂ ਜੇਕਰ ਉਹ ਸੋਚਦੇ ਆ, ਜਿਹੜੀ ਰਾਹੁਲ ਗਾਂਧੀ ਹੈਗੇ ਸੋਚਦੇ ਨੇ ਜਾਂ ਸ਼੍ਰੀਮਤੀ ਸੋਨੀਆ ਗਾਂਧੀ ਸੋਚਦੇ ਆ ਕਿ ਨਵਜੋਤ ਸਿੱਧੂ ਨੂੰ ਆਉਣ ਵਾਲੀ ਚੋਣਾਂ 'ਚ ਵਰਤਿਆ ਜਾ ਸਕਦਾ, ਤਾਂ ਵੀ ਉਹਨਾਂ ਨੂੰ ਕੋਈ ਉਹ ਜਾਂ ਤੇ ਡਿਪਟੀ ਮੁੱਖ ਮੰਤਰੀ ਜਾਂ ਪੰਜਾਬ ਕਾਂਗਰਸ ਪ੍ਰਧਾਨ ਜਾਂ ਹੋਰ ਕੋਈ ਜਿਹੜੀ ਭੂਮਿਕਾ ਉਹਨਾਂ ਦੀ ਨਿਰਧਾਰਤ ਕਰਨੀ ਪਏਗੀ। ਸਿੱਧੂ ਜਿੱਧਰ ਜਾਏਗਾ ਉੱਧਰ ਹਵਾ ਦੇ ਨਾਲ ਵੋਟ ਲੈ ਕੇ ਜਾਏਗਾ, ਹੁਣ ਜਾਂ ਫਿਰੇਗਾ। ਚਲੋ ਹਾਂਜੀ ਹਾਂਜੀ, ਥੋੜਾ ਜਿਹਾ ਮੇਰਾ ਥੋੜਾ ਜਿਹਾ ਡਿਫਰੈਂਸ ਆਫ ਓਪੀਨੀਅਨ ਹੈ। ਕਾਂਗਰਸ ਖੁਦ ਇਸ ਵੇਲੇ ਬਹੁਤ ਪਤਲੀ ਵਿਕਟ ਤੇ ਹੈਗੀ ਆ, ਕਿਉਂਕਿ ਉਹਦਾ ਨੈਸ਼ਨਲ ਗ੍ਰਾਫ ਜਾਂ ਸਟੇਟਾਂ ਵਿੱਚ ਗ੍ਰਾਫ ਲਗਾਤਾਰ ਥੱਲੇ ਆ ਰਿਹਾ ਹੈਗਾ, ਤੇ ਉਹ ਜਿੰਨਾ ਉਹਨਾਂ ਦਾ ਪਾਪੂਲੈਰਿਟੀ ਚਾਹੀਦਾ ਸੀ ਉਹ ਉਹਨਾਂ ਤੋਂ ਮਿਸ ਹੋ ਰਿਹਾ ਹੈਗਾ। ਬੀਜੇਪੀ ਸਰਕਾਰ ਆਪਣੇ ਜਿਹੜੇ ਸਾਧਨ ਵਰਤ ਕੇ ਉਹਨਾਂ ਨੂੰ ਡੋਮੀਨੇਟ ਕਰ ਰਹੀ ਹੈਗੀ ਆ, ਲੋਕਾਂ ਦੀ ਕੋਈ ਸਾਈਕੀ ਵੀ ਉਸ ਹਿਸਾਬ ਨਾਲ ਬਣੀ ਹੈਗੀ ਆ। ਅਖੀਰ ਵਿੱਚ ਤੁਸੀਂ ਦੱਸੋ ਵੀ ਇਹਨਾਂ ਨੇ ਸਿੱਧੂ ਸਾਹਿਬ ਨੇ ਜੋ ਵੀ ਕਰਨਾ ਹੈਗਾ 1-2-3 ਇੱਕ ਪਾਸੇ ਹੁਣ ਕਰਨੇ ਅਪਰੋਪਰੀਏਟ ਟਾਈਮ ਹੈਗਾ, ਇੰਨਾ ਲੇਟ ਕਰੀ ਜਾਣਾ ਤੇ ਸਪੈਕੂਲੇਸ਼ਨ ਵਿੱਚ ਰੱਖਣਾ ਲੋਕਾਂ ਨੂੰ, ਇਹ ਵੀ ਇੱਕ ਬਹੁਤਾ ਐਡਵਾਈਜੇਬਲ ਸਟੈਪ ਨਹੀਂ ਹੈਗਾ। ਜੋ ਵੀ ਕਰਨਾ ਹੈਗਾ ਇੱਕ ਸਟੈਪ ਲੈਣ 1-2 ਮਹੀਨੇ ਵਿੱਚ, ਤੇ ਲੋਕਾਂ ਨੂੰ ਦੱਸਣ ਵੀ ਆਹ ਮੇਰਾ ਏਜੰਡਾ, ਆਹ ਮੈਂ ਕਰਨਾ ਚਾਹੁੰਦਾ ਹੈਗਾ, ਜੇ ਤੁਹਾਨੂੰ ਪਸੰਦ ਆ ਤਾਂ ਮੇਰੇ ਨਾਲ ਚੱਲੋ, ਨਹੀਂ ਤਾਂ ਲੋਕੀ ਤਾਂ ਫਿਰ ਵੱਖ ਵੱਖ ਪਾਰਟੀਆਂ ਵਿੱਚ ਵੰਡੇ ਹੋਏ ਹੈਗੇ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਹਨਾਂ ਨੇ ਮੱਧ ਪ੍ਰਦੇਸ਼ ਸਰਕਾਰ ਨੂੰ, ਕਾਂਗਰਸ ਕਮਲਾ ਸਰਕਾਰ ਨੂੰ ਆਊਟ ਕੀਤਾ, ਉਹਨਾਂ ਨੇ ਆਪਣੀ ਸੱਤਾ ਜਦੋਂ ਕਾਂਗਰਸ ਨੂੰ ਆਊਟ ਕੀਤਾ, ਉਹਨਾਂ ਕਿਹਾ, ਉਹਨਾਂ ਐਲਾਨ ਕੀਤਾ ਕਿ ਮੈਂ ਬਹੁਤ ਵਿਰਿਆ ਕਿ ਰਾਹੁਲ ਗਾਂਧੀ ਨਾਲ ਬਾਤਚੀਤ ਕਰਨ ਦੀ ਕੋਸ਼ਿਸ਼ ਕੀਤੀ, ਮੈਸੇਜ ਭੇਜਿਆ, ਪਰ ਮੈਨੂੰ ਉਹਨਾਂ ਨੇ ਗੱਲਬਾਤ ਮੇਰੀ ਸੁਣਨ ਨੂੰ ਤਿਆਰ ਨਹੀਂ ਹੋਏ। ਹੁਣ ਅਸ਼ੋਕ ਗਹਿਲੋਤ ਦੀ ਸਰਕਾਰ ਜਿਹੜੀ ਰਾਜਸਥਾਨ 'ਚ ਅਜੇ ਖਤਰੇ ਦੇ ਜਿਹੜੇ ਬੱਦਲ ਆ ਉਹ ਤਾਂ ਮੰਡਰਾ ਰਹੇ ਨੇ, ਦੂਰ ਨਹੀਂ ਹੋਏ। ਅਸ਼ੋਕ ਗਹਿਲੋਤ ਜਿਹੜੇ ਕਿ ਮੁੱਖ ਮੰਤਰੀ ਰਾਜਸਥਾਨ ਆ, ਉਹਨਾਂ ਦਾ 2 ਦਿਨ ਪਹਿਲਾਂ ਬਿਆਨ ਆ ਕਿ ਪਿਛਲੇ 1.5 ਸਾਲ ਤੋਂ ਜਿਹੜੇ ਮੇਰੇ ਡਿਪਟੀ ਮੁੱਖ ਮੰਤਰੀ ਨੇ ਜਾਂ ਉੱਥੋਂ ਰਾਜਸਥਾਨ ਕਾਂਗਰਸ ਦੇ ਜਿਹੜੇ ਮੁਖੀ ਨੇ, ਪ੍ਰਧਾਨ ਨੇ, ਸਚਿਨ ਪਾਇਲਟ, 1.5 ਸਾਲ ਤੋਂ ਮੇਰੀ ਉਹਨਾਂ ਕੋਈ ਗੱਲ ਹੀ ਨਹੀਂ ਰਹੀ। ਜੇਕਰ ਪੰਜਾਬ 'ਚ ਵੀ ਸਿੱਧੂ ਬਾਰੇ ਕਾਂਗਰਸ ਹਾਈਕਮਾਂਡ ਨੇ ਇਹਦੇ ਬਾਰੇ ਕੋਈ ਨਾ ਸਮੇਂ ਸਿਰ ਕੋਈ ਸਟੈਂਡ ਲਿਆ, ਸਿੱਧੂ ਬਾਰੇ ਫੈਸਲਾ ਨਾ ਲਿਆ, ਇਹ ਭਾਵੇਂ ਕਿ ਮੱਧ ਪ੍ਰਦੇਸ਼ ਜਾਂ ਰਾਜਸਥਾਨ ਦਾ ਦ੍ਰਿਸ਼ ਨਹੀਂ ਬਣ ਸਕਦਾ ਸਰਕਾਰਾਂ ਟੁੱਟਣ ਵਰਗਾ ਜਾਂ ਖਤਰੇ ਪਾਉਣ ਵਾਲਾ, ਪਰ ਅਗਲੀਆਂ ਚੋਣਾਂ ਜ਼ਰੂਰ ਨੁਕਸਾਨ ਹੋ ਸਕਦਾ। ਚਲੋ ਆਪਾਂ ਆਸ ਕਰਦੇ ਹੈਗੇ ਆ, ਇਹ ਮੈਨੂੰ ਲੱਗਦਾ ਹੈਗਾ ਕੋਈ ਨਾ ਕੋਈ ਧਮਾਕਾ ਵੈਰੀ ਸ਼ੋਰਟਲੀ ਹੋਣੇ ਵਾਲਾ ਹੈ ਪੋਲੀਟੀਕਲ ਲੈਵਲ ਤੇ, ਪਰ ਪੰਜਾਬ ਦੇ ਇੰਟਰਸਟ ਬਾਅਦ ਹੋਣੇ ਚਾਹੀਦੇ। ਕੱਚੀ ਸਰਕਾਰ ਆਵੇ, ਟਰਾਂਸਪਰੈਂਟ ਸਰਕਾਰ ਆਵੇ, ਜਿਹੜੀ ਮਰਜ਼ੀ ਆਵੇ ਸਰਕਾਰ, ਤਾਂ ਕਿ ਜਿਹੜੇ ਲੋਕਾਂ ਦੇ ਮਸਲੇ ਹੈਗੇ ਆ, ਜਿਹੜੇ 8-10 ਮੇਨ ਮਸਲੇ ਹੈਗੇ ਆ, ਉਹ ਸਾਰੇ ਸੋਲਵ ਹੋ ਜਾਣ। ਤੁਸੀਂ ਸਾਡੇ ਨਾਲ ਜੁੜੇ ਹੋ ਪੁਰਸ਼ੋਤਮ ਜੀ, ਬਹੁਤ ਬਹੁਤ ਮਿਹਰਬਾਨੀ, ਅਗਾਂਹ ਵੀ ਇਸ ਤਰ੍ਹਾਂ ਜੁੜਦੇ ਰਹਾਂਗੇ। ਧੰਨਵਾਦ, ਥੈਂਕ ਯੂ ਵੈਰੀ ਮਚ। ਬਹੁਤ ਬਹੁਤ ਧੰਨਵਾਦ ਜੀ, ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।